ਸਤਿ ਸ਼੍ਰੀ ਅਕਾਲ ਤੇ ਅਸਲਾਮ ਵਾਲੇਕੁਮ ਕੀ ਹਾਲ ਹੈ ਸਾਨੂੰ ਦੇਖਣ ਵਾਲੇ ਹੋ ਵੈਲਕਮ ਖੁਸ਼ਾਮ ਦੀ ਸਵਾਗਤ ਪ੍ਰੀਤ ਬਾਣੀ ਯੈਸ ਤੇ ਡਰਾਮਾ ਚੱਲ ਰਿਹਾ ਤੇ ਡਰਾਮਾ ਚੱਲਦਾ ਰਹੇਗਾ ਠੀਕ ਹੈ ਡਰਾਮਾ ਚੱਲ ਰਿਹਾ ਤੇ ਡਰਾਮਾ ਚੱਲਦਾ ਰਹੇਗਾ ਹੱਸਣਾ ਹੈ ਹੱਸੋ ਨਹੀਂ ਹੱਸਣਾ ਨਾ ਹੱਸੋ ਇਕੱਠੇ ਮਿਲ ਕੇ ਸਾਡੇ ਨਾਲ ਬਹਿ ਕੇ ਜੋ ਹੈ ਅੰਕਲ ਰਾਂਝਾ ਤੇ ਨਹੀਂ ਅੰਕਲ ਮਜਨੂੰ ਤੇ ਆਂਟੀ ਹੀਰ ਦਾ ਡਰਾਮਾ ਵੇਖੋ ਸਾਡੇ ਵੀ ਡਰਾਮੇ ਵੇਖੋ ਇੰਜੋਏ ਕਰੋ ਮਜ਼ੇ ਦੇ ਡਰਾਮੇ ਹੈਗੇ ਨੇ ਪਾਰਟ 6 ਅਗਲੇ ਪਾਰਟ ਵਿੱਚ ਮਿਲਦੇ ਆ ਆ ਜਾਓ अगले पार्ट नहीं माशाल्लाह जहेज भी खूब ज्यादा देंगे अच्छा क्या हुआ? बड़ा घर आगे सलाम वालेकुम जी रिश्ते के लिए आए ये भी तेरे नाल है फिर बाहर क्यों गए अन्नी दे मैं नौकर मुलाजम है जी दो घर से रहने अच्छा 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 तुसी अपना तारफ नहीं कराया भाई मैं नवाब साहब हूँ ये हमारी जोजा मोहतरमा बोझा आए क्यों भाई रिश्ते के लिए आया बच्चियों के रिश्ते के लिए अच्छा आशिक हुसैन ये गल है ये तो साढ़े पीस दरीकन आए नहीं ये मुड़के में करनी है साढ़े पीस दरीकन आए नहीं बैठो जी भाई जी आदाब अरे बैठिए ना जी सुनिए सुनाइए ना आइए सिखाइए बैठिए एक पीस और तैयार हो गया लेटी बेटा जरा बच्चियों के बारे में हमें बताए कि कैसी है वो अल्लाह ऐसी प्यारी बच्चियां माशाल्लाह एडिया नमाजी प्रेजी माशाल्लाह नमाज तू इना प्रेज करती है पढ़ी लिखी साइंसदान है उसने क्या इजाद किया लो जी एशिया दे विच पहली बारी इमेज खराब कर रहे हैं स्टेप करके दिखाया कि पहली बार किया मैं कहना जी छोटी बच्ची हां जी एडी नेक इतनी चंगी भाई घरों से बाहर जाती नहीं वो क्यों बंदे इतने आते कारोबार है ना उन्हें ना मिलता हिसाब दे मसे अच्छा अच्छा तो ये ऐसी कोई गल नहीं अच्छा अच्छा तो जोर नहीं होन देन गी बच्चियां वो क्यों माया ना ਤੁਸੀ ਬੈਠੇ ਹੋ ਨਾ ਇਥੋਂ ਆਏਗੀ ਇਹ ਆਏ ਜਦੋਂ ਕਰੇਗੀ ਆਹਾ ਦਿਲ ਨੂੰ ਤਕਬੀਅਤ ਪਹੁੰਚੇਗੀ ਠੰਡਕ ਚਾੜਦੇ ਹੋ ਇਸ ਗੱਲ ਹਮ ਕਿਸ ਘਰ ਮੇ ਆ ਗਏ ਨਾ ਨਾ ਨਹੀਂ ਨਾ ਗੱਲ ਨੂੰ ਗੱਲ ਨੂੰ ਗਲਤ ਰੱਖਣਾ ਬੜੀ ਮਿਹਰਬਾਨੀ ਮੈਂ ਕਹਿੰਦਾ ਜਿਸ ਘਰ ਤੁਸੀਂ ਆ ਗਏ ਹੋ ਨਾ ਤੁਸੀਂ ਤਕਰੀਬਨ ਕੰਜਰ ਹੋ ਚੁੱਕੇ ਹਾਂ ਕੰਜਰ ਹਮ ਇਸ ਘਰ ਮੇ ਰਿਸ਼ਤਾ ਨਹੀਂ ਕਰਾਂਗੇ ਬੈਠੋ ਬੈਠੋ ਭਾਈ ਜਿਸ ਘਰ ਕੀ ਤਕਰੀਬਨ ਕੰਜਰ ਘਰ ਕੀ ਬੱਚੀ ਹੈ बड़े शैतान ने यार बेवकूफा क्यों घबराने इको घर ही आनी है कौन हजूर मैंने पछाणिया नहीं पछाणिया ईमानदार
ਇਮਾਨ ਨਾਲ ਯਾਨੀ ਮੈਨੂੰ ਨਹੀਂ ਪਛਾਣਿਆ ਨਹੀਂ ਬਿਲਕੁਲ ਨਹੀਂ ਪਛਾਣਿਆ ਦੱਸੋ ਜੀ ਇਹਨੂੰ ਪਛਾਣਿਆ ਨਹੀਂ ਨਹੀਂ ਆ ਹੁਣ ਤਾਂ ਤੇਰੇ ਨਾਲ ਗੱਲਾਂ ਕਰਕੇ ਗਿਆ ਅੰਨੀ ਦੀ ਤੂੰ ਕੋੜਾ ਖੁੰਦਰੀ ਰਿਆ ਅੰਨੀ ਦੀ ਨਿਸ਼ਾਨੀ ਤੇ ਸਾਰੀ ਦਿੱਤੀ ਹੈ ਉਹਨੇ ਏ ਬਕੂਬਾ रावी दे उसले मैनू समझ नहीं सी मैनू नहीं पछाणिया नहीं पछाणिया तैनू दसो जी मंगनी हो जाए पेंडू ना कच्छे पांदा होंदा है जिले तुहाडी इन्हां दी मंगनी होई आपस दे विच मेरी कोई मंगनी शगनी नहीं आई अच्छा मेरी गल सुन इस तरह ना कर फिर इस तरह अच्छा की हो गई अच्छा मंग हुई हुई है ओए अच्छा डोए ना छोड़ दे इस गल नु हौली हौली तेनु आदत पै जाएगी की हो गई मैनु पछाणया नहीं तू तू के कमार ठाकुर है मैं हां ठाकुर है वो कौन है मेरा साला बस चुप हो जा तेन मान ठाकुर दा इस गल नौ प्यो ने बगैरत है शादी करनी मेरे भरा पेंडू ना शादी करनी सोच ला सोच लिया अच्छा जी जी नहीं करनी फिर क्या है बगैरत चवल है चबल ना बच्चा में किस ते इत्माद की गलो तू वकील मैं क्या तुसी मैंने पछा रहे हैं नहीं अतना ला मैंनो मेरी गाल सुन जिंदगी साड़ी कट्ठी गुजरनी अच्छा। है अतना मेर की हो गई ये आई गया मेहमान ते इस तरह नहीं करी जाऊंगा की वेना है की वेना ओ जो तेरी बारी है तेरी बारी है तो शादी नहीं होंगी आ गया और तू वे के पागल है ना हाथ फाड़ लिया तू एंज कर लिया एंज कर लिया चल शादी करनी मेरे भरा नाल कि नहीं आखिरी बार दस दे ओए नहीं करनी शादी अच्छा मेरी गल सुनो ये दे एडी सख्त औरत नहीं आत गई इथे तक यार इन्नी तो नहीं तू गल्ला दे मानदी है तेज है एक मिनट मेरी गल सुनो डोंट टच मी एंड गेट आउट चिन्योटी साहब का जरा पेंट है बोल दिया अन्नी दया जिदे करके पिक्चर आई थी अन्नी दया मजाक है
ਉਹਨਾਂ ਦਾ ਬੜਾ ਪੈਟ ਡਾਇਲੋਗ ਹੈ ਬਹੁਤ ਟਾਈਮ ਦਾ ਅੰਨੀ ਦੀਏ ਜਾਂ ਅੰਨੀ ਦੇ ਆ ਇਹ ਬਹੁਤ ਚੱਲਦਾ ਹੈ ਸਭ ਤੋਂ ਪਾਪੂਲਰ ਹੈ ਆਈ ਥਿੰਕ ਫੀਮੇਲਸ ਨੂੰ ਜ਼ਿਆਦਾ ਐਡਰੈਸ ਕਰਦੇ ਤੇ ਉਹਨਾਂ ਦੇ ਮੂੰਹ ਤੋਂ ਸਭ ਤੋਂ ਜ਼ਿਆਦਾ ਜਚਦਾ ਹੈ ਜਿਨ੍ਹਾਂ ਨੇ ਵੀ ਬੋਲਿਆ ਹਲੇ ਤੱਕ ਸਭ ਤੋਂ ਜ਼ਿਆਦਾ ਜਚਦਾ ਹੈ ਚਨਿਓਟੀ ਸਾਹਿਬ ਦੇ ਮੂੰਹ ਤੋਂ ਤੇ ਠਾਕੁਰ ਸਾਹਿਬ ਜਿਹੜਾ ਐਕਸੈਂਟ ਫੜਿਆ ਹੋਇਆ ਨਾ ਮੈਨੂੰ ਇਹ ਐਕਸੈਂਟ ਦਾ ਨਾਮ ਦੱਸੋ ਜਾਂ ਤਾਂ ਕਿਸੇ ਲੈਂਗੁਏਜ ਦਾ ਐਕਸੈਂਟ ਹੈ ਤੇ ਕਿਉਂਕਿ ਉਹ ਬੜਾ ਜ਼ਬਰਦਸਤ ਬੋਲਦੇ ਤੇ ਫੜੀ ਖੜਾ ਇੱਥੇ ਨਹੀਂ ਫੱਦੀ ਫੱਦੀ ਖੜਾ ਹੈ ਨਾ ਪਿਸ਼ੌਰ ਵਾਲੇ ਬੋਲਦੇ ਆ ਮੇਰੇ ਖਿਆਲ ਕਿਉਂਕਿ ਬਿਹਰਾਤ ਉਹੀ ਬੋਲਦੇ ਨੇ ਮੇਰੇ ਖਿਆਲ ਕਿ ਉਹ ਆਈ ਥਿੰਕ ਜਿੱਥੇ ਤੱਕ ਮੈਂ ਗਲਤ ਵੀ ਹੋ ਸਕਦੀ ਹਾਂ ਤੁਸੀਂ ਕਰੈਕਟ ਕਰਦੇ ਹੋ ਪਰ ਮੈਨੂੰ ਪਿਸ਼ੌਰ ਦੀ ਲੱਗਦੀ ਹੈ ਲੈਂਗੁਏਜ ਜ਼ਿਆਦਾਤਰ ਪਿਸ਼ੌਰੀ ਲੋਕ ਬੋਲਦੇ ਨੇ ਕਿਉਂਕਿ ਸਾਡੇ ਫੈਮਿਲੀ 'ਚ ਇੱਦਾਂ ਦੇ ਹੈਗੇ ਨੇ ਜਿਹੜੇ ਆਈ ਥਿੰਕ ਪਿਸ਼ੌਰ ਤੋਂ ਮਾਈਗ੍ਰੇਟਿਡ ਨੇ ਪਰ ਉਹ ਇੱਦਾਂ ਦੀ ਬੋਲੀ ਬੋਲਦੇ ਨੇ ਮੈਂ ਟੋਨ ਹਾਂ ਮਤਲਬ ਟੋਨ ਹੈ ਜਾਂ ਪਤਾ ਨਹੀਂ ਬਟ ਆਈ ਡੋਂਟ ਨੋ ਉਹ ਲੈਂਗੁਏਜ ਵਾਕਈ ਪਿਸ਼ੌਰੀ ਹੈ ਜਾਂ ਨਹੀਂ ਤੁਸੀਂ ਦੱਸਿਓ ਜ਼ਰੂਰ ਬਟ ਆਈ ਥਿੰਕ ਜੇ ਇਸ ਕਲਿੱਪ ਨੂੰ ਕੋਈ ਦੇਖ ਕੇ ਕਹੇਗਾ ਕਿ ਵੀ ਮਤਲਬ ਨਹੀਂ ਸੀਗਾ ਕੁਛ ਸੋਚਣ ਨੂੰ ਮਜਬੂਰ ਫਨ ਸੀਗਾ ਜ਼ਰੂਰ ਮੈਂ ਪਿਓਰ ਕਾਮੇਡੀ ਕੰਟੈਂਟ ਹੈ ਬੇਸਿਕਲੀ ਤੇ ਜਿਆਦਾ ਦਿਮਾਗ ਤੇ ਜ਼ੋਰ ਨਾ ਦਿੱਤਾ ਜਾਵੇ ਪਰ ਮਜ਼ਾ ਆਇਆ ਦੇਖ ਕੇ ਕੋਈ ਮਤਲਬ ਮੇਰੀ ਜਿਹੜਾ ਨੈਕਸਟ ਪਾਰਟ ਹੈ ਨਾ ਉਹਨੂੰ ਮੈਂ ਨਾ ਪਹਿਲਾਂ ਜਿਹੜੀ ਇੱਕ ਨਜ਼ਰ ਮਾਰ ਲੈਂਦਾ ਨਾ ਬੰਦਾ ਕਿ ਉੱਪਰੋਂ ਉੱਪਰੋਂ ਥੋੜ੍ਹਾ ਜਿਹਾ ਉਹ ਮੈਂ ਟੱਚ ਅਪ ਮਾਰ ਲਾਂਗਾ ਅਗਲੀ ਵੀਡੀਓ ਦਾ ਕਿ ਉਹਦੇ ਵਿੱਚ ਕੋਈ ਜ਼ਿਆਦਾ ਤਾਂ ਨਹੀਂ ਹੈਗਾ ਸੋ ਦੈਟ ਕਿ ਜੇ ਅਸੀਂ ਬਣਾ ਲਈਏ ਅਸੀਂ ਬਣਾਉਂਦੇ ਬਣਾਉਂਦੇ ਸਟੋਪ ਕਰੀਏ ਰਾਧਾ ਦੇਣ ਕਿ ਅਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਸਕੈਨ ਮਾਰ ਲਾਂਗੇ ਜੇ ਮੈਨੂੰ ਲੱਗਾ ਕਿ ਹਾਂ ਓਕੇ ਰਿਪੋਰਟ ਦੈਨ ਅਸੀਂ ਅੱਗੇ ਤੁਹਾਡੇ ਸਾਹਮਣੇ ਨੈਕਸਟ ਪਾਰਟ ਲੈ ਕੇ ਆਵਾਂਗੇ ਦੇਖੀ ਹੈ ਇਹ ਡਰਾਮਾ ਵੇਖਿਆ ਹੋਇਆ ਤੁਸੀਂ ਆਪ ਹੀ ਦੱਸ ਦਿਓ ਕਿ ਪਾਰਟ 7 ਜਾਂ ਪਾਰਟ 8 ਜੋ ਹੈਗਾ ਅੱਗੇ ਅੱਗੇ ਕੀ ਹਿਸਾਬ ਕਿਤਾਬ ਹੈ ਜੋ ਵੀ ਹੈ ਬਹੁਤ ਖਰਾਬ ਹੋਣ ਵਾਲੇ ਤੇ ਪਹਿਲਾਂ ਹੀ ਕਿਉਂਕਿ ਅਜੇ ਅਸੀਂ ਦੇਖਣਾ ਚਾਹੁੰਦੇ ਹਾਂ ਅਸੀਂ ਕੈਰੈਕਟਰ ਦੇਖ ਚੁੱਕੇ ਹਾਂ ਅਮਾਨ ਸਾਹਿਬ ਹੈਗੇ ਨੇ ਇਸ ਡਰਾਮੇ ਦੇ ਵਿੱਚ ਉਹ ਆਏ ਨਹੀਂ ਅਜੇ ਉਹਨਾਂ ਦਾ ਅਸੀਂ ਬਿਲਕੁਲ ਵੀ ਰੋਲ ਨਹੀਂ ਦੇਖਿਆ ਹੈ ਜਿਹੜੀ ਆਂਟੀ ਹੀਰ ਹੈ ਉਹਨਾਂ ਦਾ ਕੋਈ ਉਹ ਨਹੀਂ ਪਤਾ ਅਜੇ ਕੀ ਕਹਿੰਦੇ ਹੈ ਟੈਡੀ ਸਾਹਿਬ ਆਏ ਸੀਗੇ ਬੜੇ ਥੋੜੇ ਟਾਈਮ ਲਈ ਆਏ ਸੀਗੇ ਅਸੀਂ ਇਹਨਾਂ ਦਾ ਹੋਰ ਪਾਰਟ ਰੋਲ ਦੇਖਣਾ ਚਾਹੁੰਦੇ ਹਾਂ ਸੋ ਦੈਟ ਕਿ ਅਸੀਂ ਇਹਨਾਂ ਦੀ ਕਾਮੇਡੀ ਨੂੰ ਵੀ ਇੰਜੋਏ ਕਰੀਏ ਐਂਡ ਕਿਸੇ ਦੇ ਕਿਸੇ ਦੀ ਫੀਲਿੰਗਸ ਨੂੰ ਵੀ ਹਰਟ ਨਾ ਕਰੀਏ ਕਿ ਬਈ ਹਾਂ ਅਸੀਂ ਇੱਦਾਂ ਦੇ ਕੰਟੈਂਟ ਬਣਾਉਣੇ ਸ਼ੁਰੂ ਹੋ ਗਏ ਹਾਂ ਠੀਕ ਹੈ ਜੀ ਇੱਥੇ ਗੱਲ ਨੂੰ ਖਤਮ ਕਰਦੇ ਹਾਂ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਉੱਧਰ ਆਓ ਉੱਧਰ ਆ ਜਾਓ ਹੁਣ ਜਾਨੀ ਵਾਲੇ ਚੈਨਲ ਤੇ ਆ ਜਾਓ ਸਾਰੇ ਬਈ ਉੱਧਰ ਵੀਡੀਓ ਆਉਣ ਲੱਗੀ ਹੈ ਤਾਂ ਤੱਕ ਦੋ ਸਾਨੂੰ ਪ੍ਰੀਤ ਤੇ ਬਾਣੀ ਨੂੰ ਇਜਾਜ਼ਤ ਤਦ ਤੱਕ ਸਤਿ ਸ਼੍ਰੀ ਅਕਾਲ ਤੇ ਖੁਦਾ ਹਾਫਿਜ਼ ਬਾਏ ਬਾਏ